ਅਸੀਂ ਇਤਜਾਜ ਦੀ ਕੋਸ਼ਿਸ਼ ਕੀਤੀ ਕਿ ਅਸੀਂ ਆਪਣਾ ਹੱਕ ਲੈਣ ਵਾਸਤੇ ਮੈਦਾਨ ਵਿੱਚ ਆ ਜਾਵਾਂਗੇ ਤੇ ਫਿਰ ਦੁਆਡਾ ਇੱਥੇ ਰਹਿਣਾ ਵੀ ਮੁਸ਼ਕਲ ਹੋਵੇਗਾ। ਸਾਡਾ ਤੇ ਪਿੰਡ ਹੈ, ਸਾਡੀ ਤੇ ਸਾਡੇ ਕੀਤੀ ਹੈ, ਸਾਡਾ ਮਰਨ ਜੀਣ ਜਿਹੜਾ ਹੈ ਉਹ ਹੱਕ ਤੇ ਅਸੀਂ ਇਨਸ਼ਾਅੱਲਾ ਇਹਦੇ ਵਾਸਤੇ ਲੜਾਂਗੇ ਵੀ ਔਰ ਮਰਾਂਗੇ ਵੀ। ਦੁਆਡਾ ਇੱਥੇ ਕੋਈ ਟਿਕਾਣਾ ਨਹੀਂ। ਲੋਕ ਜਿਸ ਬੰਦੇ ਦਾ ਹੈ ਉਸ ਦਾ ਲੋਕ ਉਹ ਹੈ ਔਰ ਉਸ ਉੱਥੇ ਜੀਣਾ ਹੈ ਔਰ ਮਰਨਾ ਹੈ। ਔਰ ਅਸੀਂ ਇਹ ਗੱਲ ਸਮਝਦੇ ਹਾਂ ਕਿ ਆਪਣੇ ਹੱਕ ਵਾਸਤੇ ਨਬੀ ਅਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਜਿਹੜਾ ਬੰਦਾ ਆਪਣੇ ਹੱਕ ਵਾਸਤੇ ਮਰ ਜਾਂਦਾ ਹੈ ਉਹ ਸ਼ਹੀਦ ਹੁੰਦਾ ਹੈ। ਇਨਸ਼ਾਅੱਲਾ ਅਸੀਂ ਇਹ ਸ਼ਹਾਦਤ ਕਬੂਲ ਕਰਾਂਗੇ। ਇਹਨਾਂ ਦੀ ਗੁੰਡਾਗਰਦੀ, ਇਹਨਾਂ ਦੀ ਬਦਮਾਸ਼ੀ ਔਰ ਇਹਨਾਂ ਦਾ ਸਾਨੂੰ ਮੁਖਤਲਿਫ ਤਰੀਕੇ ਨਾਲ ਮੈਸੇਜ ਦੇਣਾ ਕਿ ਇੰਤਜ਼ਾਮੀਆਂ ਸਾਡੇ ਨਾਲ ਹੈ, ਤੁਹਾਡਾ ਅਸੀਂ ਇਹ ਕਰ ਦਿਆਂਗੇ, ਅਸੀਂ ਤੁਹਾਡੇ ਖਿਲਾਫ ਨਜਾਇਜ਼ ਪਰਚੇ ਕਰਾ ਦਿਆਂਗੇ, ਮੁਖਤਲਿਫ ਤਰ੍ਹਾਂ ਦੇ ਸਨ ਪੈਗਾਮ ਦੇਣੇ, ਮੁਖਤਲਿਫ ਤਰੀਕੇ ਨਾਲ ਸਨ ਧਮਕਾਉਣਾ ਔਰ ਇਹ ਸਾਬਤ ਕਰਨਾ ਕਿ ਸਾਡੇ ਨਾਲ ਇੰਤਜ਼ਾਮੀਆਂ ਹੈ, ਅਸੀਂ ਦੁਆਨ ਕਿਸੇ ਕਿਸਮ ਦੀ ਕੋਈ ਵੀ ਤੁਹਾਡਾ ਹੱਕ ਨਹੀਂ ਸਨ, ਇੰਤਜ਼ਾਮੀਆਂ ਸਾਡੇ ਨਾਲ ਹੈ, ਤੁਹਾਨੂੰ ਅਸੀਂ ਕੁਝ ਵੀ ਨਹੀਂ ਦੇਵਾਂਗੇ। ਲੇਕਿਨ ਅਗਰ ਇੰਤਜ਼ਾਮੀਆਂ ਇਹਨਾਂ ਦਾ ਸਾਥ ਦਿੱਤਾ, ਇੰਤਜ਼ਾਮੀਆਂ ਸਾਡੇ ਰਸਤੇ ਵਿੱਚ ਸਾਡੇ ਹੱਕ ਵਿੱਚ ਰੁਕਾਵਟ ਬਣਨ ਦੀ ਕੋਸ਼ਿਸ਼ ਕੀਤੀ, ਇਹਨਾਂ ਨਾਲ ਰਲ ਕੇ ਇਹਨਾਂ ਦੀ ਸਾਈਡ 'ਤੇ ਖੜੋ ਕੇ ਅਗਰ ਉਹਨਾਂ ਸਾਡੇ ਖਿਲਾਫ ਕੋਈ ਐਕਸ਼ਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਇਨਸ਼ਾਅੱਲਾ ਅਸੀਂ ਪੁਰ ਜ਼ੋਰ ਮੁਜ਼ਾਮਤ ਕਰਾਂਗੇ ਔਰ ਸਾਰਾ ਇਲਾਕਾ ਕੁੱਟਾਂਗੇ। ਜਿਹੜੀ ਆ ਪਾਰਕਿੰਗ ਇਹ ਸਾਡੀ ਆਪਣੀ ਹੈ, ਸਾਡੀ ਜ਼ਿਮੀ ਹੈ, ਇਹ ਪਾਰਕਿੰਗ ਵਿੱਚੋਂ ਆਪਣੀਆਂ ਗੱਡੀਆਂ ਬਾਹਰ ਕੱਢ ਲਓ, ਕੋਈ ਗੱਡੀ ਇੱਥੇ ਰਹਿ ਨਾ ਜਾਵੇ। ਜਿਹੜਾ ਬੰਦਾ ਆਪਣੀ ਗੱਡੀ ਕੱਢ ਲਵੇਗਾ ਉਹਦਾ ਉਹਦੀ ਮਾਲ ਔਰ ਉਹਦਾ ਜਾਨ ਉਹਦਾ ਨਹੀਂ ਹੋਵੇਗਾ। ਜਿਹੜਾ ਬੰਦਾ ਹੱਟ ਧਰਮੀ ਕਰੇਗਾ ਆਪਣਾ ਇੱਥੋਂ ਗੱਡੀ ਨਹੀਂ ਕੱਢੇਗਾ, ਫਿਰ ਉਹ ਆਪਣੇ ਜ਼ਿੰਮੇਦਾਰ ਦਾ ਖੁਦ ਜ਼ਿੰਮੇਦਾਰ ਹੋਵੇਗਾ, ਆਪਣੇ ਨੁਕਸਾਨ ਦਾ ਖੁਦ ਜ਼ਿੰਮੇਦਾਰ ਹੋਵੇਗਾ। एमबीडीएन नेटवर्क से मैं आपका मेज़बान। नाज़रीन, हम इस वक्त मौजूद हैं जला शेखा गोहड़ अड्डा और रोड सरगोदा के ऊपर, जहाँ पे आप मेरे पीछे देख सकते हैं मेट्रो सिटी मौजूद है, जहाँ पे जला शेखा का एक जम्मे गफीर मौजूद है और लोगों में बहुत ज़्यादा इश्तियाल पाया जा रहा है। इसके पीछे क्या वजह है? लोग यहाँ पे जला शेखा की आवाम इतनी मुश्तैल हो गए, यहाँ पे क्यों जमा है, इनके क्या मुतालबात हैं, अब जानने की कोशिश इनसे करते हैं कि क्या मसला है, क्या मुतालबा है और कौन सी ज्यादती है जो जला शेखा की आवाम के साथ की जा रही है। अस्सलाम वालेकुम। वालेकुम अस्सलाम। ए दोस्तों, तुम्हारा की नाम है? मेरा नाम सफदर नंबरदार है, जला शेखा तो मैं मेरा तल्लक है। ठीक है, साडा मुतालबा है कि जो भी ये मेट्रो सिटी वाले जिस दिन तो इतने आए ने मुख्तलिफ तरीके नाल बहाने नाल काम करके जगह ले लेंदे ने कि तुहानू असीं ठेका देवांगे, तुहानू असीं कोई चीज़ देवांगे, लेकिन रेंट देवांगे, लेकिन बाद विच इस चीज़ तो मुकर जाते ने। सरकारी पानी गुजर रहा है, वह पानी ना बंद कर दिता है, खाल सरकारी बनिया सी ढा दिता है और जगह बनी हुई और जमीन जी वीरान हो रही है और असं मजबूर हाँ कि असं अपने पीटर के जरिए या सोलर सिस्टम के जरिए सैराब कर रहे हैं। यह जी पार्किंग साथों ली है, यहाँ बकायदा इन्हें ठेका साथों साझे को ठेके से ली है, हूँ ये उत्ते कब्जा करने की कोशिश की ना और मुख्तलिफ तरीके सामने मैसेज देंगे ने कि मंडी बावल दीन की आला इंतजामिया साढ़े नाल है, असं इंशाला दुआन कब्जा करा दे, असं खाली भी ना करा। मतलब कब्जा किया जा रहा है? कब्जा किया होया ना। अस्सलाम वालेकुम। वालेकुम। की नाम है तुहाडा? अच्छा शेख साहब, तुसीं इह गल दस्सो तुहाडे इस बारे विच की ख्याल आ ते की आखदे हो? सर जी, इजाजत ते आए ना पहले दिन तो ही ना आके कुठाले दे बंदियां नाल, कुठाले दे जिमीदारां नाल, कुठाले दे लोगां नाल जबरदस्ती हथियार है जमीन, पहले तो साढ़े सरकारी खाणां दे पानी ना बंद किए ने, उस तो बाद साडा एक तकरीबन 22 फुट का रस्ता सरकारी आउंदा सी, जिहड़ा कमो बे साडी 4 एकड़ जगह बन गई, वो सारी ना ख्याल लई रस्ता भी ना बंद कर दिता, वो ना अपने रस्ते अपने नक्शे के मुताबिक बना लैन। उस तो अलावा दो कनाल के 4 इतने बंदे ने जिन्हें जमीन पर कब्जा है, ना ही इंतकाल है और ना ही ना पैसे लाए ने बंद दिते ना। ठीक है जी, उस तो बाद जी मेन इशू यह भी आ गया कि 2.5 तो 3 कनाल जमीन है गरीब आदमी की, ठीक है,
ਉਹਨਾਂ ਕੋਲ ਇਹਨਾਂ ਰੈਂਟ ਤੇ ਲੈ ਕੇ ਤੇ ਹੁਣ ਜਵਾਬ ਦੇ ਛੱਡਿਆ ਨਾ ਬਾ ਕਬਜ਼ਾ ਅੱਗੇ ਸਾਡੇ ਕੋਲ ਜਹਾਜ਼ੂ ਕਰਨੀ ਕਰ ਲੈ ਗੱਲ ਅਸੀਂ ਕੋਈ ਕਿਰਾਇਆ ਛੱਡ ਅੱਛਾ ਉਸ ਤੋਂ ਬਾਅਦ ਸਾਡਾ ਤਕਰੀਬਨ 3-4 ਏਕੜ ਤੱਕ ਅੱਗੇ ਸਰਕਾਰੀ ਨਾਲਾ ਜਿਹੜਾ ਕੁਠਿਆਲੇ ਦੀ ਵਾਦੀ ਦਾ ਕੁਠਿਆਲੇ ਦਾ ਸਾਰਾ ਗੰਦਾ ਪਾਣੀ ਉਹਦੇ 'ਚ ਆਉਂਦਾ ਜੀ ਜੀ ਬਿਲਕੁਲ ਉਹ ਪਾਣੀ ਇਹਨਾਂ ਬੰਦ ਕਰਕੇ ਨਾਲੇ ਦਾ ਹੁਲੀਆ ਨਾਲੇ ਨੂੰ ਬਿਲਕੁਲ ਬੰਦ ਕਰ ਲਿਆ ਔਰ ਉੱਥੇ ਪਾਣੀ ਆਪਣੇ ਨਕਸ਼ੇ ਦੇ ਹਿਸਾਬ ਨਾਲ ਚਲਾ ਰਹੇ ਨੇ ਠੀਕ ਹੈ ਤਕਰੀਬਨ 4-5 ਏਕੜ ਉਹ ਵੀ ਰਕਬਾ ਬਣਦਾ ਸੇਮ ਨਾਲੇ ਦਾ ਜਿਹੜਾ ਇਹਨਾਂ ਉਹ ਵੀ ਕਬਜ਼ਾ ਕਰ ਲਿਆ ਉਹਦੇ ਵਿੱਚ ਆਪਣੇ ਮੁਖਤਲਿਫ ਪਲਾਟ ਬਣਾ ਰਹੇ ਨੇ ਉਹਦੇ ਵਿੱਚ ਮੁਖਤਲਿਫ ਆਪਣਾ ਇਹਨਾਂ ਉੱਥੇ ਬਣਾ ਦਿੱਤਾ ਹੈ ਦੂਸਰਾ ਯਾਨੀ ਗਰਾਊਂਡ ਬਣਾ ਦਿੱਤਾ ਹੈ ਔਰ ਸਾਡੇ ਇਸਤੇਮਾਲ ਤੋਂ ਇਹਨਾਂ ਗੈਰ ਇਸਤੇਮਾਲ ਕਰ ਦਿੱਤਾ ਹੈ ਸਾਡੇ ਮੁਤਾਲਬਾਤ ਨੇ ਔਰ ਅਗਰ ਇਹਨਾਂ ਇਹ ਪੁਰਅਮਨ ਤਰੀਕੇ ਨਾਲ ਸਾਡੇ ਨਾਲ ਮਿਲ ਜੁਲ ਕੇ ਸਾਡਾ ਅਗਰ ਉਹ ਖਾਲੀ ਕਰ ਦੇਣ ਕਬਜ਼ੇ ਸਾਡੇ ਖਾਲੀ ਕਰ ਦੇਣ ਤਾਂ ਅਸੀਂ ਕੁਝ ਨਹੀਂ ਆਖਾਂਗੇ ਵਰਨਾ ਅਸੀਂ ਆਖਰੀ ਹੱਦ ਤੱਕ ਜਾਵਾਂਗੇ ਔਰ ਇਨਸ਼ਾਅੱਲਾ ਇਹਨਾਂ ਨੂੰ ਪਤਾ ਲੱਗੇਗਾ ਬਸ ਅਸੀਂ ਕੁਠਿਆਲੇ 'ਚ ਆਏ ਹਾਂ ਅਤੇ ਕਿਹਨਾਂ ਨਾਲ ਪੰਗਾ ਲਿਆ ਕੁਠਿਆਲੇ ਦੇ ਲੋਕ ਨਹੀਂ ਮੈਡਮ ਕੁਠਿਆਲੇ ਦੇ ਸ਼ਰੀਫ ਆਦਮੀ ਜ਼ਰੂਰ ਨੇ ਲੇਕਿਨ ਆਪਣੇ ਹੱਕ ਉੱਤੇ ਜ਼ਰੂਰ ਲੜ ਜਾਂਦੇ ਨੇ ਔਰ ਇਨਸ਼ਾਅੱਲਾ ਇਹਨਾਂ ਨੂੰ ਬਹੁਤ ਮਹਿੰਗੀ ਹੈ ਕੀਮਤ ਚੁਕਾਉਣੀ ਪੜੇਗੀ ਜੇ ਅਗਰ ਇਹਨਾਂ ਆਸਾਨ ਔਰ ਅਮਨ ਤਰੀਕੇ ਨਾਲ ਸਾਡੇ ਨਾਲ ਬਹਿ ਕੇ ਹੱਲ ਨਾ ਕੀਤਾ ਤਾਂ ਸਭ ਤੋਂ ਪਹਿਲਾਂ ਸਾਡਾ ਇਹ ਕਿ ਇਹ ਹੁਣ ਹੀ ਅਸੀਂ ਆਏ ਹਾਂ ਅਸੀਂ ਇਹ ਆਪਣੀ ਪਾਰਕਿੰਗ ਖਾਲੀ ਕਰਵਾਉਣੀ ਹੈ 10 ਮਿੰਟ ਦਾ ਇਹਨਾਂ ਕੋਲ ਟਾਈਮ ਹੈ ਆਪਣੀਆਂ ਗੱਡੀਆਂ ਬਾਹਰ ਕੱਢ ਲੈਣ ਉਸ ਤੋਂ ਬਾਅਦ ਅਗਰ ਗੱਡੀਆਂ ਦਾ ਕੋਈ ਨੁਕਸਾਨ ਹੋ ਗਿਆ ਕੋਈ ਗੱਲ ਬਣ ਗਈ ਤਾਂ ਉਹਦੇ ਜ਼ਿੰਮੇਦਾਰ ਹੈ ਆਪ ਹੋਣ ਦੇ ਇਹ ਜਗ੍ਹਾ ਸਾਡੀ ਹੈ ਜਿਹਦੇ ਉੱਤੇ ਤੁਸੀਂ ਸਾਰੇ ਖੜ੍ਹੇ ਹੋ ਇਹ ਨਾ ਕੋਈ ਇੰਤਕਾਲ ਹੋਈ ਹੈ ਨਾ ਹੀ ਅਸੀਂ ਦਿੱਤੀ ਹੈ ਓਨਲੀ ਇਹਨਾਂ ਰੈਂਟ 'ਤੇ ਲਈ ਸੀ ਔਰ ਰੈਂਟ ਤੋਂ ਬਿਨਾਂ ਜਵਾਬ ਦੇ ਛੱਡਿਆ ਆਪਣਾ ਕਬਜ਼ਾ ਕਰ ਲਿਆ ਲਿਆਜ਼ਾ ਇਹਨਾਂ ਕੋਲ 10 ਮਿੰਟ ਦਾ ਟਾਈਮ ਹੈ ਆਪਣੀਆਂ ਗੱਡੀਆਂ ਕੱਢ ਕੇ ਕਬਜ਼ਾ ਖਾਲੀ ਕਰ ਦੇਣ ਅਸੀਂ ਆਪਣਾ ਤਰੀਕਾ ਅਗਲਾ ਅਮਲਾਈਏ ਪੁਲਿਸ ਉਹਨਾਂ ਨਾਲ ਉਹ ਕਢਾਣ ਆ ਇੰਤਜ਼ਾਮੀਆਂ ਮੌਜੂਦ ਹੈ ਉਹ ਗੱਲ ਸੁਣ ਲਵੇ ਜ਼ਮੀਨ ਦਾ ਮੁਕੰਮਲ ਰਿਕਾਰਡ ਸਾਡੇ ਕੋਲ ਮੌਜੂਦ ਹੈ ਨਾ ਜ਼ਮੀਨ ਇਹ ਪਹਿਲਾ ਮਸਲਾ ਉਹਦੇ ਨਾਲ ਜ਼ਮੀਨ ਹੈ 3 ਸਾਲ ਦਾ ਇੱਕਰ ਦੇ ਮੁਆਹਦਾ ਉਹਦੇ ਇਕਦਾਮ ਸਾਡੇ ਕੋਲ ਮੌਜੂਦ ਨੇ ਓਫੀਸ਼ੀਅਲ ਕਿਸੇ ਪਟਵਾਰੀ ਵੇਖ ਰਹੇ ਹੋਣ ਗੌਰਮੈਂਟ ਦੇ ਕਿਸੇ ਓਫੀਸ਼ੀਅਲ ਵੇਖ ਰਹੇ ਹੋਣ ਆ ਕੇ ਤਸਦੀਕ ਕਰੇ ਅਸੀਂ ਝੂਠੇ ਹੋ ਵੀ ਅਸੀਂ ਲੋਕ ਛੱਡ ਦਿਆਂਗੇ ਹੈਂਜੀ ਵੈਰੀ ਗੁੱਡ ਓਫੀਸ਼ੀਅਲ ਡਾਕੂਮੈਂਟ ਮੌਜੂਦ ਨੇ 3 ਸਾਲ ਦਾ ਨਾਲ ਮੁਆਹਦਾ ਕੀਤਾ ਪਹਿਲੇ ਸਾਲ ਦਾ ਰੈਂਟ ਦਿੱਤਾ ਨਾ 2 ਸਾਲ ਦਾ ਨਹੀਂ ਦਿੱਤਾ ਹੁਣ ਬਣੀ ਨਾ ਬਾਹ 42 ਲੱਖ ਰਹਿੰਦਾ ਪਿਆ ਦੇਣ ਆਉਂਦਾ ਹੁਣ ਅਸੀਂ ਜੇ ਅਸੀਂ ਮਾਲਕ ਹਾਂ ਹੁਣ ਸਟੇ ਲੈ ਆਉਂਦਾ ਨਾ ਦੂਸਰਾ ਮਸਲਾ ਜਿਹੜਾ ਨਾਲੇ ਦਾ ਹੈ ਪਿਛਲੇ 6 ਮਹੀਨੇ ਤੋਂ ਨਾਲਾ ਬੰਦ ਹੈ ਪਿਛਲੇ 6 ਮਹੀਨੇ ਤੋਂ ਇਹਨਾਂ ਪੱਥਰਾਂ ਨੂੰ ਬਣਾਏ ਨੇ ਸ਼ਦੀਦ ਬਾਰਿਸ਼ ਆਉਣ ਕਿਹਾ ਇੱਥੇ ਲੈ ਕੇ ਹੁਣ ਦੇਣ ਦੇ ਬਾਗਰ ਸ਼ਹਿਰ 'ਚ ਪਾਣੀ ਵੜ ਗਿਆ ਸੀ ਜ਼ਿੰਮੇਦਾਰ ਹਾਂ ਇਹਨਾਂ ਨਹੀਂ ਲੈ ਕੇ ਦੇਣਾ ਆਪਣੇ ਮਫਾਦਾਤ ਦੀ ਖਾਤਰ ਸਾਰੇ ਇੱਥੇ ਆਏ ਨੇ ਆਪਣੇ ਉਹਦੇ ਮਫਾਦਾਤ ਨੇ ਠੱਗਣ ਆਏ ਨੇ ਅਗਰ ਠੱਗਣ ਦੇ ਤਾਂ ਬਾਂਹ ਦੇ ਕੇ ਦਾਦੀ ਮੈਂ ਲਫ਼ਜ਼ ਨਹੀਂ ਬੋਲਣਾ ਚਾਹੁੰਦੀ ਨਹੀਂ ਰੱਤ ਕੱਢ ਛੱਡਾਂ ਦੇ ਅੱਲਾ ਦੇ ਫਜ਼ਲ ਨਾਲ ਇਨਸ਼ਾਅੱਲਾ ਸ਼ਿਤਾਮ ਜਿਹੜਾ 3 ਸਾਲ ਦਾ ਮੁਆਹਦਾ ਕੀਤਾ ਨਾ ਉਹ ਸਾਡੇ ਓਫੀਸ਼ੀਅਲ ਨੇ ਗਵਰਨਮੈਂਟ ਦੇ ਕਿਸੇ ਓਫੀਸ਼ੀਅਲ ਚੈੱਕ ਕਰਨੇ ਹੋ ਆ ਕੇ ਤਸਦੀਕ ਕਰਨੀ ਹੋ ਆਪਣੇ ਚੈੱਕ ਕਰੋ 10-15 ਮਿੰਟ ਦਾ ਟਾਈਮ ਦਿੱਤਾ ਜਿਹੜੀਆਂ ਇੱਥੇ ਗੱਡੀਆਂ ਖਲੋਤੀਆਂ ਆਪਣੀਆਂ ਬਾਹਰ ਕੱਢੋ ਇੱਥੇ ਜਨਾਬੇ ਵਾਲਾ ਅਸੀਂ ਨਾ ਦੇ ਸ਼ੱਕੀ ਹੋ ਗਏ ਹਾਂ ਜਿਹੜਾ ਦੂਜੇ ਸਾਲ ਦੇ ਨਾਲ ਰੈਂਟ ਨਹੀਂ ਦਿੱਤਾ ਹੁਣ ਇਹ ਸਾਨੂੰ 3 ਗੁਣਾ ਵੀ ਦੇਣ ਤੇ ਅਸੀਂ ਪੈਸੇ ਨਹੀਂ ਲੈਣੇ ਅਸੀਂ ਆਪਣੀ ਜਗ੍ਹਾ ਲੈਣੀ ਹੈ ਇਹ ਜਗ੍ਹਾ ਅਸੀਂ ਇੱਥੇ 4 ਦੀਵਾਰੀ ਕਰੀਏ ਅੱਗੋਂ ਕਿਸੇ ਨੂੰ ਵੇਚੀਏ ਸਾਡਾ ਸਰੋਕਾਰ ਇਹਨਾਂ ਦੀ ਬਦਮਾਸ਼ੀ ਨਹੀਂ ਚੱਲੇਗੀ ਗੁਰਲਾ ਅੱਲਾ ਦੇ ਫਜ਼ਲ ਨਾਲ ਜਿਹੜਾ ਨਾਲਾ ਬੰਦ ਕੀਤਾ ਨਾ ਕਿਆ ਇੱਥੇ ਲੈ ਕੇ ਹੁਣ ਖੁਦਿਆਲਾ ਸ਼ੇਖਾ ਸ਼ਹਿਰ ਨਾ ਦੇਣ ਦੇ ਅਗਰ ਬਾਰਿਸ਼ ਆਉਣ ਤੇ ਪਾਣੀ ਇੱਧਰ 7 ਮਹੀਨੇ ਸਕੀਮ ਅੱਲ ਲਵੇ ਜਾਂ ਖੁਦਿਆਲਾ ਸ਼ੇਖਾ ਲੋਕ ਅੱਲ ਲਵੇ ਜ਼ਿੰਮੇਦਾਰ ਹੈ ਇਹ ਕੋਈ ਨਹੀਂ ਜ਼ਿੰਮੇਦਾਰ ਕਿਉਂ ਬੰਦ ਕੀਤਿਆ ਨਾ 7 ਮਹੀਨੇ ਸਕੀਮ ਤੇ ਡੋਬ ਜਾਣੀ ਹੁਣ ਜੀ ਇੱਥੇ ਸਾਰ ਬੰਦ ਰਹਿੰਦਾ ਮਸਜਿਦਾਂ ਬਣਦੀਆਂ ਫੀਆਂ ਲੇਕਰ ਉਹ ਸਿਵਰ ਦਾ ਕਿਉਂ ਨਹੀਂ ਬਣਾਉਂਦੇ ਮੂੰਹ ਬਣਾ ਕੇ ਪਾਣੀ ਆ ਕੇ ਕਿਉਂ ਨਹੀਂ ਚਲਾਉਂਦੇ ਸਾਰੇ ਸ਼ਹਿਰ ਦੀ ਨਿਕਾਸੀ ਸਾਰੇ ਸ਼ਹਿਰ ਦੀ ਨਿਕਾਸੀ ਮੇਨ ਨਾਲਾ ਪੂਰੀ ਉਸ ਬਾਬੇ ਦੀ ਮਸਜਿਦ ਦਾ ਪਾਣੀ ਜਿਤਰੇ ਗਿਰਦੋ ਨਵਾ ਦੇ ਘਰ ਨੇ ਸਾਰਾ ਇੱਧਰ ਲੰਘਦਾ ਇਹ ਸਾਰੀ ਬਦਮਾਸ਼ੀ ਹੈ ਇਹ ਜਨਾਬੇ ਵਾਲਾ ਮੁਕੰਮਲ ਤੌਰ ਤੇ ਇਹ ਇੱਥੇ ਠੱਗਣ ਲੋਕਾਂ ਨਾਲ ਆਏ ਨੇ ਗਵਰਨਮੈਂਟ ਆਫ ਪਾਕਿਸਤਾਨ ਇਹਨਾਂ ਦਾ ਲਸੰਸ ਮਨਸੂਖ ਕਰੇ ਸਾਡੇ ਅੱਗੇ ਇੱਥੇ ਕਾਗਜ਼ ਚੈੱਕ ਕਰੇ ਇਹਨਾਂ ਨੂੰ NOC ਅੱਗੋਂ ਨਹੀਂ ਮਿਲਣਾ ਚਾਹੀਦਾ ਅੱਛੇ ਲੋਕ ਆਉਣ ਜਿਹੜੇ ਕੌਮ ਵਾਸਤੇ ਮੁਖਲਿਫ ਨੇ ਕੌਮ ਦੀਆਂ ਜ਼ਮੀਨਾਂ ਖਰੀਦਣ ਉਹਨਾਂ ਨੂੰ ਪੈਸੇ ਦੇਣ ਉਹਨਾਂ ਦੇ ਕਿਸੇ ਕਿਸਮ ਦੀ ਬਦਮਾਸ਼ੀ ਨਾ ਚੱਲੀਏ ਤੇ ਨਾ ਚੱਲਣਾ ਦੇਣੀ ਹੈ
ਸਾਡੇ ਬਕੋਲ ਜਿਹੜਾ ਕੁਠਿਆਲੇ ਦਾ ਗੰਦਾ ਨਾਲਾ ਜਿਹੜਾ ਬੈਰੂਨੀ ਸਾਈਡ ਤੇ ਆਉਂਦਾ ਹੈ ਉਹਦੇ ਵਿੱਚ ਜਿਹੜਾ ਗੰਦਾ ਪਾਣੀ ਕੁਠਿਆਲੇ ਤੇ ਪੂਰੀ ਨਿਕਾਸੀ ਦਾ ਹੁੰਦਾ ਹੈ ਉਹਦੇ ਉੱਤੇ ਕੀ ਕਰਦੇ ਨੇ ਪੈ ਕੋਈ ਬੰਦ ਕਰਦੇ ਨੇ ਪੈ ਬੰਦ ਕਰਦੇ ਨੇ ਇੱਥੋਂ ਉਹ ਰੰਡੇ ਤੋਂ ਨਾ ਨਾਲੇ ਦੀ ਸੇਧ ਵੀ ਨਾ ਤਕਰੀਬਨ ਕੋਈ ਅਗਾ ਪਿਛਾ ਕੀ ਡਾਇਰੈਕਸ਼ਨ ਚੇਂਜ ਕਰ ਛੱਡੇ ਆਪਣੇ ਬਕੋਲ ਡਾਇਰੈਕਸ਼ਨ ਚੇਂਜ ਕਰ ਛੱਡੇ ਲੇਕਿਨ 6 ਮਹੀਨੇ ਤੋਂ ਬੰਦ ਹੈ ਮੇਰਾ ਉਹ ਸਵਾਲ ਹੈ ਕਿ ਇੱਥੋਂ ਬਰਸ਼ ਸ਼ਦੀਦ ਹੋਣ ਅਗਰ ਜਿੱਥੋਂ ਬੰਦ ਕੀਤੇ ਆ ਨਾ ਪਿੱਛੇ ਜਾ ਕੇ ਵਿਜ਼ਿਟ ਕਰ ਲਓ ਇਹਨਾਂ ਰੇਤ ਛੱਡ ਕੇ ਨਾ ਦੇਖੋ ਕੋਈ ਬੰਦੋਬਸਤ ਨਹੀਂ ਪਾਣੀ ਨਾ ਰੋਕ ਅਗਰ ਜਾਂਦਾ ਪਰ ਖੁਟੇਰੇ ਸ਼ੇਖ ਅਸ਼ਹਿਰ ਆ ਜਾਂ ਸੱਤ ਮੰਨਲਾ ਸਕੀਮ ਦੇ ਗਰੀਬ ਦੀਆਂ ਝੋਪੜੀਆਂ ਤੇ ਜ਼ਿੰਮੇਵਾਰ ਹੈ ਇਹ ਕੋਈ ਜ਼ਿੰਮੇਵਾਰ ਨਹੀਂ ਇੱਥੇ ਹੁਣੇ ਵੀ ਲਿਖ ਕੇ ਦੇਣ ਬਈ ਖੁਟੇਰੇ ਸ਼ੇਖ ਅਸ਼ਹਿਰ ਦੇ ਡੁੱਬਣੇ ਦੇ ਜ਼ਿੰਮੇਵਾਰ ਹੈ ਇਹ ਵੀ ਬਦਮਾਸ਼ੀ ਨਹੀਂ 110 ਫੁੱਟ ਦੂਰ ਦੇ ਨਾਲੇ ਦੀ ਸਾਨੂੰ ਚਾਹੀਦੀ ਕਿਤਨੀ ਦੂਰ ਹੈ 110 ਫੁੱਟ 110 ਪੂਰੀ ਖਾਲੀ 110 ਫੁੱਟ ਸਾਨੂੰ ਪੂਰੀ ਖਾਲੀ ਚਾਹੀਦੀ ਹੈ ਸਾਡਾ ਨਿਕਾਸੀ ਦਾ ਪਾਣੀ ਹੋਰ ਤੇ ਕਿਧਰੇ ਨਹੀਂ ਜਾ ਸਕਦਾ ਇਸ ਨਾਲੇ ਤੋਂ ਬਿਨਾ ਕੋਈ ਇਸ 3-4 ਪਿੰਡ ਬਣੇ ਨੇ ਕੁਠਿਆਲਾ ਇੱਕ ਨਹੀਂ ਹੈ ਉਹਦੇ ਵਿੱਚ ਕੋਈ ਪਾਣੀ ਵਾਲੀ ਸ਼ਕਲ ਨਹੀਂ ਬਿਨਾ ਇਸ ਨਾਲੇ ਤੋਂ ਠੀਕ ਉਹ 110 ਫੁੱਟ ਸਨ ਹਰ ਹਾਲ ਤੇ ਚਾਹੀਦੇ ਅਸੀਂ ਬਾਹਰ ਦੇ ਕੇ ਖਾਲੀ ਕਰਾਣੀ ਹੈ जैसा कि आप जानते हैं तकरीबन 2-3 माह कबल कुकन में भी मेट्रो सिटी के ऊपर इसी तरह का ब्लेम आया था और वहाँ के लोगों के साथ भी ये जितने सिटी बनाए जा रहे हैं इनमें कॉन्ट्रैक्ट बेस के ऊपर 3 साल का कॉन्ट्रैक्ट होता है और कॉन्ट्रैक्ट बेस के ऊपर बात ये होती है कि हम आपसे रेंट पे किराए के ऊपर आपकी ज़मीन हासिल कर रहे हैं और इतना किराया आपका है लेकिन हुआ क्या है तो क्याला शेखा की आवाम के बकौल हुआ ये है कि इनसे रेंट से ज़मीन हासिल की गई थी ये जहाँ पे हम खड़े हुए हैं इस वक्त ये मेट्रो सिटी का एंट्रेंस है और यहाँ पे जो लोग जब हैं आप गौर कर सकते हैं कि ये जगह लोगों की क्या है और अब मामला ये आ रहे हैं कि इन्होंने रेंट से पक्का लोगों को जवाब दे दिया है जो ज़मीन के असल मालकान हैं जो कि कुठियाला शेखा के बताते खुद हैं जिनसे इन्होंने ज़मीन ली थी वो ज़मीन अब ये कब्ज़ा माफिया की तरह इन्होंने उसके ऊपर कब्ज़ा कर लिया है और मुकम्मल इन्होंने उसके ऊपर जवाब दे दिया है कि हम आपको किसी तरह का रेंट नहीं देंगे ये रहा एक तरफ का मसला दूसरा मसला ये है कि कुठियाला शेखा आप जानते हैं जितने भी छोटे शहर या गाँव होते हैं उनकी एक निकासी का मुकम्मल निज़ाम होता है गंदा नाला होता है जो उसका पानी लेकर बैरूनी तरफ जो ज़ायल करने का तरीकाकार होता है कुठियाला शेखा बहुत बड़ा छोटा सा एक शहर है यानी बहुत बड़ा गांव और छोटा सा शहर है यहाँ पे गंदा नाला जो है जो कुठियाला शेखा के पूरे गंदे पानी की निकासी का वाहिद जरिया है वो यहाँ से गुजरता है और बकौल इन लोगों ने वो क्या किया है उसे बंद कर दिया है अगर बंद हो जाए तो ये जितनी आवाम है इनके घर डूब जाएंगे क्या इनके ज़िम्मेदार मेट्रो सिटी के लोग हो सकते हैं यही मुतालबा है कुठियाला शेखा का और यहाँ पे ये लोग आए हैं पहले इन्होंने ये क्या कहा है इन्होंने कहा है कि हम अच्छे तरीके से हमारी ये मुतालबात हैं लोग ऑफिशियल आएँ कानून के मुआफिज लोग आएँ और हमारे अच्छे तरीके से मुतालबात पूरे करें वगरना हम दूसरा रास्ता जो है अपना हक लेने का वो हम रखते हैं ये है कुठियाला शेखा का नाजरीन वो मामला जो आप देख सकते हैं मेरे पीछे यहाँ पे कितने लोग मौजूद हैं और खासे लोग मुस्तैद हैं ये ठीक हो गया।